Congressman Jaramendi represents the entire Roseville, Yuba City, and part of Sacramento. And his office and he himself helped facilitate this event to take place. So please thank him and give him a round of applause, Congressman Jaramendi. It is so good to see you return once again to the Capitol to express your needs, your desire to be recognized as the co-chair of the Sikh Caucus. We have been working with you for the last decade to make sure that the laws of this nation are accommodating the religion and the society and culture of the Sikhs. We've made good progress. I know this is the 550th birthday of your leader. It was the Sikh community in the Central Valley, in Yuba City, Marysville, and the communities of the area that reached out immediately, inviting into their homes, into their communities, the victims, the survivors of the fire. It is but one example of many, many that this community has displayed in their culture, in their religion, and in their lives. Congressman, I would like, not all of the 50 people who are mentioned in the book are here, but a few of them are here, those who are being honored by in the book. These are the 50 prominent, some of the 50 prominent Sikhs who are here. Give them a round of applause. Would you all please come here? Let's take a picture together with all the congressmen. Bole so nihal. So this is a very distinguished group of Sikh men and women from all over the country who are here. And we are so thrilled that very, very important members of U.S. Congress have come to welcome all of us and to show their solidarity and support with the Sikh community. Without further delay, I would like to invite a very important member, Congressman Peter King, a strong voice from New York area for any issue. Thank you very much. It's really an honor to be here tonight, to be here with all of you. I can tell you, coming from Long Island in New York, I know firsthand the outstanding contributions that the Sikh community has made. They are such an outstanding part of the community. They are constantly working for the community. They're always giving of themselves. And I know Dr. Sabharwal is here tonight. And years ago, when I was first elected to Congress, one of the first people who welcomed me into his home to meet the Sikh community was Dr. Sabharwal and his family. So I want to thank him and all of you, really, for the great job you do. This book is, to me, a fitting tribute. But as far as I'm concerned, if you listed all of the outstanding Sikhs, you'd have a book about 1,000 pages long, at least. So, but I want to thank you for having me here tonight. Without further delay, Congresswoman Jayapal, please give her a round of applause. Thank you so much. My name is Pramila Jayapal, and I am so proud to represent Washington's 7th Congressional District in the United States Congress and to be the first Indian American woman ever elected to the U.S. House of Representatives. Bole so nihal. So, without further delay, Congresswoman Judy Chu. Well, how wonderful to greet all of you here as you celebrate the 550th birthday of Guru Nanak and also this incredible book where you have the 50 most prominent Sikh Americans. I'm so pleased that I am here for you on this grand occasion, and as chair of the Congressional Asian American Caucus and founder of the first ever Congressional Sikh Caucus, I'm especially proud to be here. All right, we also have another distinguished member of U.S. Congress, Congressman Tom Suozzi from New York. Waheguru Ji Ka Khalsa! I'm very happy to be with all of you. I can't believe how many of my friends have been selected as the 50 most important Sikhs in America. It's very exciting for me. The first Sikh that I made a friendship with was my good friend, Dr. Sabharwal. I was the mayor of the city of Glen Cove. I became the mayor in 1994. And over 20 years ago, he and I worked together. He bought the property. I got the approvals from the city when I was the mayor to build the first Gurdwara on Long Island. And I want to thank Dr. Sabharwal for his good work. And his wonderful wife, also Dr. Sabharwal, I want to thank her as well. One of the great
political leaders of the Democratic Party in Queens and a wonderful Sikh American, a great friend. Thank you so much for the great things you've done for so many years. Yeah, thank you very much. Congressman Krishnamurti. I'm so blessed and honored to be with some of the finest people in the world who happen to be in the United States and who make up the fabric of our community. God bless you, God bless your families, God bless the Sikh people, and God bless America. Thank you so much. Thank you. Thank you. Thank you. Now, next we have a very, very important member, like a family to us, congressman who represents the largest concentration of Sikhs in the United States, and that's the Fresno area. Congressman Jim Costa is really an important member for us. Keep up the good work. Thank you very much. God bless each and every one of us as we endeavor to make America a better nation through your contributions for a future that provides for good for all Americans. God bless each and every one Thank of you. You. Thank you. Bole so nihal. Bole so nihal. Bole so nihal. A real pleasure to be here at the Capitol celebrating Guru Nanak Dev Ji's 550th anniversary, which is probably the most significant event in our lives that will be, and in a small part with the launching of the book where some of the Sikh Americans have been able to achieve, and really appreciate everybody showing up out over here, and it's indeed our privilege. Thank you so much. Bole so nihal. I didn't think I deserved this name in this book, but I don't know what did I do. Probably chose me for this book. But I'm so grateful for compiling every talent of United States in this book to represent Sikhs as the cream of Sikhs to the Congress people, to the United States public, and to the people outside watching TV. It's great effort, and we really appreciate Prabhleen for this. Thank you very much, Prabhleen. I'll be quick. I'll follow Raja's dictum of being short and sweet and be out of here. But it's truly humbling. I would echo the gentleman before me who said, I don't know if I deserve this, but I'm grateful anyhow to Dr. Prabhleen Singh. Tuhanu sab nu badhaiyan Guru Nanak Dev Ji di 550th anniversary di. And I take this honor on behalf of all aspiring young Sikhs and who know that if with hard work in this country and anywhere in the world, they can do anything with God's grace. Thank you. To whom I am very grateful for this special honor. With the blessings of Guru Nanak Sahib Ji, the Sikh community has been contributing in all fields globally. Hey, Sardar Devinder Singh Bains, Aoji. It's a great honor to be here, actually. And Dr. Prabhleen Singh, thank you for doing a great job. Not for picking me up, but appreciate a. ਇਹ ਜਿਹੜੇ ਇਸ ਤਰ੍ਹਾਂ ਦੇ ਕੰਮ ਹੁੰਦੇ ਨਾ, ਇਟ ਟੇਕਸ ਲਾਟ ਆਫ ਐਫਰਟਸ। ਪਹਿਲਾਂ ਤੁਸੀਂ ਬੰਦਿਆਂ ਨੂੰ ਪਿੱਕ ਕਰਨਾ, ਫਿਰ ਟਰਾਈ ਟੂ ਲਰਨ ਅਬਾਊਟ ਦੈਮ, ਐਂਡ ਆਮ ਪ੍ਰੀਟੀ ਸ਼ੋਰ ਯੂ ਨੋ ਦੇਅਰਸ ਗੋਇੰ ਟੂ ਬੀ ਸਮ ਕ੍ਰਿਟਿਸਿਜ਼ਮ ਅਬਾਊਟ ਦਿਸ ਟੂ। ਬਟ ਜਿੱਥੇ ਵੀ ਚੰਗਾ ਕੰਮ ਹੁੰਦਾ ਹੈ, ਉੱਥੇ ਦੋਨੋਂ ਪਾਸਿਆਂ ਦੀ ਗੱਲ ਹਮੇਸ਼ਾ ਹੁੰਦੀ ਹੈ। ਬਟ ਇਟਸ ਅ ਗ੍ਰੇਟ ਆਨਰ। ਹਾਂਜੀ, ਸਰਦਾਰ ਗੁਰਦੀਪ ਸਿੰਘ ਨਰੂਲਾ। ਆਈ ਵਾਂਟ ਟੂ ਕੰਗ੍ਰੈਚੁਲੇਟ ਡਾਕਟਰ ਪ੍ਰਵੀਨ ਸਿੰਘ। ਹੀ ਮੇਡ ਅ ਲਾਟ ਆਫ ਐਫਰਟਸ ਟੂ ਸਿਲੈਕਟ ਸਮ ਪੀਪਲਸ। Maybe some people, maybe I did not do a good job, maybe I give a phony, but I really appreciate. Sadarni Harleen Singh, Dr. Harsimran Singh Sabarwal, Dr. Harvinder Singh,
and Sadarni Inni Kaur. Please come in the front so we can have you also hear your comments. Sadarni Haleem. I am one of the six women who are featured in the book, but I feel that jinne vi log itthe hege ne unadi jehdi support system hai ode bigaar koi nahi kuch kar sakda. Sare log ek dusre di support kariye aur encourage kariye, especially creative arts nu, te assi kafi kuch achieve kar sakde ne as a community. Vaheguru ji ka khalsa, Vaheguru ji ki fateh. Next is Dr. Harsimran Singh Sabharwal. Dr. Prabhleen Singh ne oh give kita hai, give society bahut kuch deta hai, itni mehnat ki thi hai, inna talent aur ability dikha ke inhone inna collection ki thi hai, that's wonderful. Aji, we have another important member of the congressional delegation, congressional leader, and I will ask Navneet Chuk from Los Angeles to introduce our next guest. The closest thing we have to a Sikh congressman is Roh Khanna, whose parents are Punjabi, Vijay Khanna, and he's married to Ritu Ahuja. So this is the closest Sikh congressman we have. So may I ask Penny Ji and Inni Kaur, two very important women who are being recognized in this book, please come and give an honor to congressman. Bole so nihal. Roh has done so much work for our community and many other communities, and we had the privilege to honor him at the Congressional Heritage Dinner, Sikh Heritage Dinner, years ago. And other today members, Dr. Dalveer Pannu, please, tusi bhi aao. Dr. Pannu. From California. He is from San Jose and he has written an amazing book on Sikh heritage, Roh. Dr. Dalveer Pannu. He has 9 dental practices in your area. Bole so nihal. Thank you, Ji. Thank you so much. And I would like to invite Dr. Harvinder Singh, Inni Kaur, Sardar Jagir Singh Bains and Dr. Jaswant Singh Sachdev. Would you please come in the front? Aji, Dr. Harvinder Singh. Vaheguru Ji ka khalsa, Vaheguru Ji ki fateh. Again, I really feel humbled that, you know, I got into this esteemed group of people. I don't think I really deserve this, you know. I'm a medical oncologist by profession. I treat patients with cancer. And I just feel that my guru really has blessed me so much with what we've learned, you know, every day in the Gurdwara, what we've learned every day from Paisabs. And the wife, we, Dr. Gunpreet Kaur, she's also a medical professional. And she's now the current US president of ECOSIG, the environmental organization. So she's running this organization based here in Washington, D.C. A great couple, wonderful contribution. Now I would like to ask Sadarni Inni Kaur. Vaheguru Ji ka khalsa, Vaheguru Ji ki fateh. Dr. Prableen Singh, as much as this book is important, and it has 56 from America, let me tell you, there are 5,000 plus outside who have been doing tremendous amount of work who are not in this room. Yes. And today, and right here, I acknowledge all of them. We are here because of them. We are here because of the civil rights work that our organizations have been doing. We honor our Sikh organizations. We honor the sevadars who feed us langar, who go outside on the streets in the cold weather, looking for nothing. We stand here before you and get all the honors, but it is them that are working. We honor them. So thank you for giving me this opportunity. But we must remember our organizations as we celebrate today, because we are here because of their hard work. Ajay Sardar Jagir Singh Bains, jide Queens de vich jinna ne bahut kam kita hai community de issues layi. Vaheguru Ji ka khalsa, Vaheguru Ji ki fateh. Sab toh pehla te main doctor sahab nu bahut badhai dena jinna ne eho selection kiti hai aur eh saukha kam nahi hai. मैं इन्होंने बधाइयाँ देना
ਮਿਹਨਤ ਜਿੰਨੀ ਮਿਹਨਤ ਇਹਨਾਂ ਨੇ ਕੀਤੀ ਹੈ। ਦੂਸਰਾ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੇ ਸਿਲੈਕਟ ਕੀਤਾ ਉਹਨਾਂ ਦੇ ਕੰਮਾਂ ਕਾਰਾਂ ਨੂੰ ਦੇਖ ਕੇ ਜਿਹੜਾ ਇਹਨਾਂ ਨੇ ਮਿਹਨਤ ਕੀਤੀ ਆ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ। ਬੋਲੇ ਸੋ ਨਿਹਾਲ। ਹਾਂਜੀ, ਨੈਕਸਟ ਇਜ ਡਾਕਟਰ ਜਸਵੰਤ ਸਿੰਘ ਸਚਦੇਵ। ਆਈ ਡਿਡਨਟ ਥਿੰਕ ਆਈ ਡਿਜ਼ਰਵ ਟੂ ਬੀ ਹੇਅਰ। ਆਈ ਥਿੰਕ ਮਾਈ ਓਨਲੀ ਕੁਆਲੀਫਿਕੇਸ਼ਨ ਇਜ਼ ਦੈਟ ਆਈ ਹੈਪਨ ਟੂ ਬੀ ਫਰੋਮ ਦਾ ਸੇਮ ਸਿਟੀ ਵੇਅਰ ਪ੍ਰਬਲੀਨ ਲਿਵਸ। ਇਨ ਮੰਥ ਆਫ ਫੈਬਰੂਰੀ ਲਾਸਟ ਈਅਰ ਆਈ ਮੈਟ ਹਿਮ ਇਨ ਪਟਿਆਲਾ, ਦੈਟਸ ਵੇਅਰ ਹੀ ਇਜ਼ ਫਰੋਮ, ਐਂਡ ਹੀ ਬਰੋਟ ਦਿਸ ਆਈਡੀਆ ਦੈਟ ਹੀ ਵਾਂਟਸ ਟੂ ਟਾਕ ਅਬਾਊਟ 50 ਪ੍ਰੋਮੀਨੈਂਟ ਸਿੱਖਸ ਇਨ ਯੂਨਾਈਟਿਡ ਸਟੇਟਸ। I told him that living in Patiala, how could you find out that who are prominent, who are not? But he said that he has a way to do that. One thing he knew, that because I know him and I provided him some background, so he decided that at least he'll put my name. So that's my reason to be here. Dr. Sachdev de utte ek apne aap ch kitab likhi ja sakdi hai. Patiala de vich vi inna ne ek medical clinic shuru kiti hai. He single-handedly funds that, and that clinic is so popular, sare ਜਿਹੜੇ ਗਰੀਬ ਤਬਕੇ ਦੇ ਲੋਕ ਉੱਥੋਂ ਆ ਕੇ ਦਵਾਈਆਂ ਲੈਂਦੇ ਨੇ। ਕਮਲ ਸਿੰਘ ਸੰਧੂ। ਗ੍ਰੇਟ ਆਨਰ ਟੂ ਬੀ ਹੇਅਰ ਅਮੰਗ ਆਲ ਆਫ ਦ ਸਕਸੈਸਫੁਲ ਪੀਪਲ ਟੂਡੇ। ਥੈਂਕ ਯੂ। ਜਿਮ ਸਮਿਥ ਇਜ਼ ਅ ਪਰਸਨ ਦੈਟ ਹੂ ਇਜ਼ ਹੇਅਰ, ਆਈ ਐਡਮਾਇਰ ਹਿਮ ਲੋਟ, ਐਂਡ ਆਈ ਥਿੰਕ ਇਨ ਮਾਈ ਲਾਈਫ ਆਈ ਥਿੰਕ ਹੀ ਹੈ ਕੰਟਰੀਬਿਊਟਿਡ, ਸੋ ਦ ਗਾਈਡੈਂਸ ਦੈਟ ਆਈ ਗੈਟ ਫਰੋਮ ਹਿਮ ਐਵਰੀ ਡੇ ਐਂਡ ਯੂ ਨੋ ਟੂ ਗਰੋ ਇਨ ਦ ਬਿਜ਼ਨਸ, ਆਈ ਰੀਅਲੀ ਐਪਰੀਸ਼ੀਏਟ, ਯੂ ਨੋ, ਵੈਰੀ ਥੈਂਕਫੁਲ ਟੂ ਹਿਮ। ਥੈਂਕ ਯੂ। ਇਹ ਕਮਲ ਸਿੰਘ ਸੰਧੂ ਦੇ ਓਨਰ ਦੇ ਵਿੱਚ ਅੱਧਾ ਹਾਲ ਇੱਧਰ ਆ ਗਿਆ। ਵੈਰੀ ਗੁੱਡ, ਵੈਰੀ ਨਾਈਸ, ਦੈਟ ਜਸਟ ਸ਼ੋਜ਼ ਹਾਊ ਮੱਚ ਹੀ ਇਜ਼ ਲਵਡ ਬਾਈ ਸੋ ਮੈਨੀ ਫਰੈਂਡਸ ਐਂਡ ਦ ਕਮਿਊਨਿਟੀ ਮੈਂਬਰਸ ਹੇਅਰ। ਬੋਲੇ ਸੋ ਨਿਹਾਲ। ਐਕਸਲੈਂਟ, ਐਕਸਲੈਂਟ। ਨੈਕਸਟ ਰਾਣਾ ਸੋਢੀ ਜੀ and Manmeet Singh Virdi, Sardar Navneet Singh Chugh, would you please come here? Haanji, Rana Sodhi, Manmeet Singh Virdi and Navneet Singh Chugh. All the good effort, Dr. Prabaleen, and all of you and Dr. Rajwant, doing or making all these great books to honor all those prominent Sikhs in USA, and I'm honored to be part of that. A state dinner during Dr. Manmohan Singh's visit, and ਇਹਨਾਂ ਨੇ ਟ੍ਰੈਜਡੀ ਦੇ ਵਿੱਚੋਂ ਵੀ ਬਹੁਤ ਸੇਵਾ ਕੀਤੀ ਹੈ ਕਮਿਊਨਿਟੀ ਦੀ। ਹੁਣੇ ਤੱਕ ਇਹਨਾਂ ਨੂੰ ਐਂਟੀ ਡਿਫਾਮੇਸ਼ਨ ਲੀਗ ਨੇ ਵੀ ਇਹਨਾਂ ਨੂੰ ਆਨਰ ਕੀਤਾ। ਸੋ ਥੈਂਕ ਯੂ ਸੋ ਮੱਚ ਜੀ। ਮਨਮੀਤ ਸਿੰਘ ਵਿਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈ ਨੇਮ ਇਜ਼ ਮਨਮੀਤ ਸਿੰਘ ਵਿਰਦੀ। ਇਟਸ ਵੈਰੀ ਹੰਬਲਿੰਗ ਐਕਚੁਲੀ ਰਾਈਟ ਨਾਓ ਟੂ ਬੀ ਸਟੈਂਡਿੰਗ ਵਿਦ ਆਲ ਆਫ ਦ ਪੀਪਲ ਆਫ ਦ ਟਾਪ, ਵੈਲ ਦ ਪ੍ਰੋਮੀਨੈਂਟ American Sikhs, and the journey so far, I can tell you, when I landed in America to now has been tough, and it's not easy. We are all here, there are a lot of leaders among us, and you all know it's not easy to be a Sikh in America and grow up the chain. But all I can tell for all the young generations, all the kids, the boys and the girls, we have been able to accomplish what we all aim for, and this should be a learning for all of them, that they can also achieve their dreams. It's possible. And at the same time, I want to thank both Dr. Rajwant Singh and Dr. Prab Singh. Bole so nihal. And thank you, Dr. Prableen Singh, for doing the great book and all this wonderful work for free. Thank you. Bole so nihal. ਹੇਮਕੁੰਡ ਫਾਊਂਡੇਸ਼ਨ, ਤੁਸੀਂ ਦੇਖਦੇ ਹੋਵੋਗੇ ਕਿ ਜਿਨ੍ਹਾਂ ਦੇ ਰਾਹੀਂ ਹਜ਼ਾਰਾਂ ਹੀ ਬੱਚਿਆਂ ਨੂੰ ਸਿੱਖੀ ਦੇ ਨਾਲ ਜੁੜਨ ਦਾ ਮੌਕਾ ਮਿਲਦਾ, ਬੁੱਕਸ ਪੜ੍ਹਦੇ ਨੇ, ਰਿਪੋਰਟਸ ਦਿੰਦੇ ਨੇ, ਉਹ ਸਾਰਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਸੀ ਡਾਕਟਰ ਸ਼ਮਸ਼ੇਰ ਸਿੰਘ ਜੀ ਹੋਣਾ ਵੱਲੋਂ, ਪਰ ਉਸ ਚੀਜ਼ ਨੂੰ ਬਾਖੂਬੀ ਤਰੀਕੇ ਦੇ ਨਾਲ ਸਰਦਾਰ ਕਰਮਜੀਤ ਸਿੰਘ ਅਤੇ ਇਹਨਾਂ ਦਾ ਪਰਿਵਾਰ ਚਲਾ ਰਿਹਾ। ਆਈ ਫੀਲ ਆਨਰਡ, ਦਿਸ ਇਜ਼ ਦ ਆਰਗਨਾਈਜੇਸ਼ਨ, ਦਿਸ ਇਜ਼ ਦ ਆਨਰ ਫਾਰ ਦ ਆਰਗਨਾਈਜੇਸ਼ਨ। ਆਈ ਡੋਂਟ ਕੰਸਿਡਰ ਦਿਸ ਇਜ਼ ਦੈਟ ਆਈ ਐਮ ਦ ਮੋਸਟ ਪ੍ਰੋਮਿਨੈਂਟ ਪਰਸਨ, I'm just one of the Sevadars like anybody else. So we all are here, and please honor, the organization is being honored. International level de utte jehdi organization hai hun youth nu jodti hai, so amazing work, give them a round of applause ji.
Bulleying So Nihal. Thank you very much. Next, I would like to invite Penny Kaur Sandhu. Hanji, Penny ji. She is the CEO of Just Punjabi, the first Punjabi media based in United States, and she worked hard. It was an impossible task to have a Punjabi channel be liked by here and become very popular and compete with other channels, the Indian channels, many other languages. So Penny ji, with her determination, continued, and she has inspired many people with her perseverance and hard work. And her daughter is here as well. So would you please come and join? So Penny ji, without further delay. Well, thank you everybody, and I would like to congratulate all the prominent members. Many of them I know personally. Thank you for putting this book together, and of course, Dr. Rajan. Thank you. Thank you so much, Penny ji. An amazing work and amazing service to the community. Just Punjabi is seen on world countries all over, up to New Zealand and Australia and Canada and Europe and in India. So amazing contribution and work. Aji, next is Sardar Surinder Singh Gill. Good evening, ladies and gentlemen. First of all, I would like to thank Prabhleen Singh, who have taken initiate to take a contribution of prominent Sikhs, which will go a long way for the youth, and they will take a lesson, rather example, from these 50 people. Thank you very much. Dr. Pushpinder Kaur. Thank you so much, Dr. Prabhleen ji. Tusi mainu aaj honorary degree ditti. I'm not a doctor, I don't have PhD, but he said ke tusi honorary doctor ho, so thank you, my lifelong dream. Sanu ajahiyan hor Sikh bibiyan di lod hai in the leadership position. Their contribution is always need to be recognized. So give her a round of applause. Bole So Nihal. Now at the end, I would like to invite Dr. Prabhleen Singh, jinnah ne 3000 meel dur baith ke vi sanu saryan nu ikattha karan da ik avsar ditta, mauka ditta. Te assi itthe inna di mainu call aayi almost November ton, we been talking vi kadon karna. Phir impeachment shuru ho gayi. ਮੈਂ ਕਿਹਾ ਵੀ ਇੰਪੀਚਮੈਂਟ ਪਤਾ ਨਹੀਂ ਕਦੋਂ ਕਿਸ ਤਰ੍ਹਾਂ ਕਾਂਗਰਸਮੈਨ ਆਉਣਗੇ, ਪਰ ਦਿਸ ਦੈਟ ਡਰੈਗਡ ਐਂਡ ਫੋਰ ਸੋ ਲੌਂਗ, ਸੋ ਫਾਈਨਲੀ ਵੀ ਡਿਸਾਈਡਡ ਵੀ ਗੋਇੰਗ ਟੂ ਡੂ ਇਟ ਇਨ ਜਨਵਰੀ. ਸੋ ਵੀ ਆਰ ਵੈਰੀ ਲੱਕੀ ਦੈਟ ਦੇਰ ਵਾਸ ਸਟਿਲ ਵੋਟ ਗੋਇੰਗ ਆਨ, ਬਟ ਦੇਰ ਵਾਸ ਨਾਟ ਸਮਥਿੰਗ ਐਨੀਥਿੰਗ ਸੈਂਸੇਸ਼ਨਲ ਵਿਚ ਬ੍ਰੋਕ ਆਊਟ ਐਟ ਦ ਕੈਪੀਟਲ ਹਿੱਲ. ਵੀ ਵਰ ਏਬਲ ਟੂ ਗੈਟ ਮੈਨੀ ਕੰਗਰੈਸ਼ਨਲ ਲੀਡਰਸ. ਸੋ ਡਾਕਟਰ ਪ੍ਰਭਲੀਨ ਸਿੰਘ ਦੀ ਮਿਹਨਤ ਰਾਸ ਆਈ, ਉਹਨੇ ਰੰਗ ਲਿਆਂਦਾ, ਆਪਾਂ ਸਾਰੇ ਇਕੱਠੇ ਹੋਏ. ਆਪਾਂ ਵੈਲਕਮ ਕਰੀਏ ਜੀ ਨੌਜਵਾਨ ਜਿਹੜਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਬੈਠ ਕੇ ਵੀ ਇਹਦੇ ਸੁਪਨਾ ਹੈ ਵੀ ਜਿੱਥੇ ਕਿਤੇ ਵੀ ਸਾਡੇ ਸਿੱਖ ਭੈਣ ਭਰਾ ਨੇ ਉਹਨਾਂ ਨੂੰ ਡਿਊ ਰੈਕਗਨੀਸ਼ਨ ਮਿਲਣੀ ਚਾਹੀਦੀ ਹੈ. ਸੋ ਪਲੀਜ਼ ਵੈਲਕਮ ਹਿਮ ਐਂਡ ਗਿਵ ਹਿਮ ਅ ਰਾਊਂਡ ਆਫ ਅਪਲਾਸ, ਡਾਕਟਰ ਪ੍ਰਭਲੀਨ ਸਿੰਘ. ਇਸ ਤੋਂ ਪਹਿਲਾਂ ਕਿ ਮੈਂ ਸਾਰਿਆਂ ਦਾ ਥੈਂਕਸ ਕਰਾਂ, ਜਿੰਨੇ ਵੀ ਆਪਾਂ ਬੈਠੇ ਆ ਗਏ, ਆਪਾਂ ਡਾਕਟਰ ਰਾਜਵੰਤ ਰਹਿ ਗਏ, ਇਹਨਾਂ ਦਾ ਆਨਰ ਕਰੀਏ ਪਹਿਲਾਂ. ਪਲੀਜ਼ ਕਮ ਹਿਅਰ. ਬੋਲੇ ਸੋ ਨਿਹਾਲ. Thank you. I feel humbled when I present book Prominent Sikhs of USA, which is a tribute to the role of Sikh community in this country. People say that world's precious diamond Kohinoor was with Sikh King Maharaja Ranjit Singh. Our community is known for producing human diamonds. I feel proud that we are presenting some of them in this function. Let us give a round of applause for all the diamonds of Sikh community who are present here. As we all know, it has been a century when Sikhs entered this country. Being in minority, with dent of their dedication, commitment, honesty and sincerity, they all made their place in USA, and they are very well recognized, and they played a significant role in the development of this nation.
Once again, I would like to extend thank you to all the people who are present here who have helped me in making this event successful. Thank you so much. Vaheguru Ji Ka Khalsa, Vaheguru Ji. Prableen Singh de jede family members ne oh vi please itthe aun ji assi inna nu vi honor kariye bole sonihal his wife his kids all of them are here give them a round of applause for all the hard work they have done thank you ji thank you so much te veero te pehno I would also like to at the end invite you to look at this book Sikh Heritage Beyond Borders is written by Dalveer Singh Pannu. It took him 10 years to write this book. This is an immense piece of history about Sikhs and the Sikh presence in South Asia, in Pakistan. Pakistan de utte likhi jaan wali sab to behtareen book hai. Ede vich sources inna ne quote kitiyan ne. Har Sikh de ghar de vich ek kitab honi chahidi hai. I would highly recommend this. Dalveer Singh Pannu, please come here and be recognized. ਦਲਵੀਰ ਸਿੰਘ ਪੰਨੂ ਦੀ ਕਿਤਾਬ ਹੈ ਜੀ ਇੱਕ ਰਾਊਂਡ ਆਫ ਅਪਲੌਜ਼ ਇਹਨਾਂ ਨੂੰ ਦਿਓ ਜੀ ਜਰਾ ਸੋ ਆਪ ਸਾਰੇ ਆਪਣੇ ਕਾਂਗਰਸਮੈਨਾਂ ਨਾਲ ਹੋਰ ਰਿਲੇਸ਼ਨਸ ਵਧਾਓ ਜਦੋਂ ਨੈਕਸਟ ਇਵੈਂਟ ਹੋਵੇ ਤੇ ਵੀ ਸ਼ੁੱਡ ਹੈਵ ਐਟਲੀਸਟ 50 ਕਾਂਗਰਸਮੈਨ ਕਮ ਹੇਅਰ ਦਿਸ ਵਾਸ ਦ ਲਾਰਜੈਸਟ ਗੈਦਰਿੰਗ ਆਫ ਕਾਂਗਰਸਮੈਨ ਟੁਗੈਦਰ ਸਪੋਰਟਿੰਗ ਐਂਡ ਜੁਆਇਨਿੰਗ ਦ ਸਿੱਖ ਕਮਿਊਨਿਟੀ ਸੋ ਗਿਵ ਯੋਰਸੈਲਫ ਅ ਰਾਊਂਡ ਆਫ ਅਪਲੌਜ਼ ਸਾਰੇ ਜਣੇ ਜੀ ਜਰਾ ਬੋਲੇ ਸੋਨੇਹਾਲ ਤੁਸੀਂ ਵੇਖ ਰਹੇ ਹੋ ਜਸ ਪੰਜਾਬੀ ਮੈਂ ਹਾਂ ਤੁਹਾਡੇ ਨਾਲ ਹਰਕੀਰਤ ਸਿੰਘ ਆਲੂਵਾਲੀਆ ਸਾਂਝੇ ਮਸਲੇ ਵੌਇਸ ਆਫ ਐਨਆਰਆਈਜ਼ ਇਸ ਪ੍ਰੋਗਰਾਮ ਦੇ ਤਹਿਤ ਹਰ ਹਫਤੇ ਅਸੀਂ ਤੁਹਾਨੂੰ ਉਹਨਾਂ ਐਨਆਰਆਈਜ਼ ਨਾਲ ਮਿਲਵਾਉਂਦੇ ਹਾਂ ਜੋ ਕਿ ਵਿਸ਼ਵ ਪੱਧਰ ਦੇ ਵਿੱਚ ਆਪਣੀ ਪਹਿਚਾਣ ਔਰ ਆਪਣਾ ਯੋਗਦਾਨ ਔਰ ਕਿਸ ਤਰੀਕੇ ਨੂੰ ਕਮਿਊਨਿਟੀ ਨੂੰ ਇਕੱਠਾ ਕੀਤਾ ਜਾ ਸਕੇ ਇੱਕ ਮੰਚ ਦੇ ਉੱਤੇ ਇਹਨਾਂ ਸਿਧਾਂਤਾਂ ਦੇ ਉੱਤੇ ਚੱਲ ਰਹੇ ਹਨ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਕਈ ਲੋਕ ਅਸੀਂ ਵੇਖੇ ਹਨ ਜੋ ਕਿ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚੇ ਹਨ ਲੇਕਿਨ ਅੱਜ ਜਿਸ ਲੈਂਡ ਦੇ ਉੱਤੇ ਮੈਂ ਖੜਿਆ ਕਿਉਂਕਿ ਇਹ ਉਹ ਲੈਂਡ ਹੈਗੀ ਹੈ ਜੋ ਕਿ ਤੁਹਾਨੂੰ ਓਪਰਚੁਨਿਟੀ ਦਿੰਦੀ ਹੈ ਕਿ ਤੁਸੀਂ ਅਰਸ਼ਾਂ ਤੋਂ ਫਰਸ਼ਾਂ ਤੱਕ ਪਹੁੰਚਣ ਦਾ ਜਿਹੜਾ ਸਫ਼ਰ ਹਮੇਸ਼ਾ ਜਦ ਤੁਸੀਂ ਮਨਾ ਲੈਂਦੇ ਹੋ ਤਾਂ ਕਿਵੇਂ ਤੁਸੀਂ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਦੇ ਹੋ ਕਈ ਵਾਰ ਹੋਮੇ ਕਈ ਵਾਰ ਉਹ ਸਿਧਾਂਤ ਅਸੀਂ ਨਹੀਂ ਅਪਣਾਉਂਦੇ ਕਿ ਸਾਨੂੰ ਥੱਲੇ ਡਿੱਗਣਾ ਪੈਂਦਾ ਲੇਕਿਨ ਇਹ ਕੌਮ ਜਿਹਦੇ ਅਸੀਂ ਵਾਰਿਸ ਹਾਂ ਇਸ ਕੌਮ ਦੇ ਵਿੱਚ ਅੱਜ ਵੀ ਉਹ ਸ਼ਖਸੀਅਤਾਂ ਹਨ ਜਿਨ੍ਹਾਂ ਨੇ ਆਪਣਾ ਸਫ਼ਰ ਅਮੈਰੀਕਾ ਦੀ ਇਸ ਧਰਤੀ ਦੇ ਵਿੱਚ ਹਮੇਸ਼ਾ ਆਪਣੇ ਆਪ ਨੂੰ ਕਾਮਯਾਬ ਬਣਾਉਣ ਲਈ ਕੀਤਾ ਪ੍ਰੋਮੀਨੈਂਟ ਸਿੱਖ ਜਿਹੜੇ ਹੁੰਦੇ ਹਨ ਉਹ ਕੌਣ ਹੁੰਦੇ ਹਨ ਔਰ ਕਿਹਨੂੰ ਉਹ ਕਿਤਾਬ ਮਿਲਦਾ ਇਹ ਜਾਣਨਾ ਬੇਹੱਦ ਜ਼ਰੂਰੀ ਹੈ ਅੱਜ ਵਾਸ਼ਿੰਗਟਨ DC ਵਿਖੇ ਪ੍ਰੋਮੀਨੈਂਟ ਸਿੱਖਸ ਆਫ USA ਅਵਾਰਡ ਸੈਰੇਮਨੀ ਹੋਈ ਬੁੱਕ ਲਾਂਚ ਕੀਤੀ ਗਈ ਇਸ ਬੁੱਕ ਲਾਂਚ ਦੇ ਵਿੱਚ ਕਈ ਸਾਰੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਅੱਜ ਇੱਥੇ ਇੱਕ ਹੀ ਮੰਚ ਦੇ ਉੱਤੇ ਇਹ ਸਾਰੀ ਸ਼ਖਸੀਅਤਾਂ ਇਕੱਠੀਆਂ ਹੋਈਆਂ ਔਰ ਗੁਰੂ ਸਾਹਿਬ ਦੇ ਉਸ ਫਲਸਫੇ ਨੂੰ ਉਹਨਾਂ ਸਿਧਾਂਤਾਂ ਨੂੰ ਅੱਗੇ ਲਿਜਾਉਣ ਦੀ ਕਵਾਇਦ ਇਹਨਾਂ ਨੇ ਆਪਣੇ ਮੋਢਿਆਂ ਦੇ ਉੱਤੇ ਚੱਕੀ ਔਰ ਅੱਜ ਮੋਢਿਆਂ ਦੇ ਉੱਤੇ ਚੱਕ ਕੇ ਇਹ ਸਾਰੀ ਸ਼ਖਸੀਅਤਾਂ ਇਸ ਗੱਲ ਨੂੰ ਅਪਣਾਉਂਦੀਆਂ ਹੋਈਆਂ ਨਜ਼ਰ ਆਈਆਂ ਕਿ ਅਸੀਂ ਇਕੱਠੇ ਹੋ ਸਕਦੇ ਹਾਂ ਸਾਡੇ ਦੇ ਵਿੱਚ ਉਹ ਜਜ਼ਬਾ ਹੈ ਔਰ ਤੁਹਾਨੂੰ ਪਤਾ ਕਿ ਜੇ ਸਾਡੀ ਕੌਮ ਇਕੱਠੀ ਹੋ ਗਈ ਤਾਂ ਉਹ ਕੁਛ ਨਾ ਕੁਛ ਕਰਕੇ ਮੰਨਦੀ ਹੈ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਲਈ ਉਹ ਇਹ ਗੱਲ ਸੋਚਦੀ ਹੈ ਕਿ ਅਸੀਂ ਇਕੱਠੇ ਹੋ ਕੇ ਉਹਨਾਂ ਹੀ ਸਿਧਾਂਤਾਂ ਨੂੰ ਅੱਗੇ ਲੈ ਕੇ ਜਾਣਾ ਕਿ ਜੋ ਕਿ ਅੱਜ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਦੀ ਧਰਤੀ ਦੇ ਵਿੱਚ ਇਹਨਾਂ ਸ਼ਖਸੀਅਤਾਂ ਨੇ ਕਰਕੇ ਵਿਖਾਇਆ ਪ੍ਰੋਗਰਾਮ ਡਾਕਟਰ ਰਾਜਵੰਤ ਸਿੰਘ ਹੋਰਾਂ ਵੱਲੋਂ ਇਹ ਔਰਗਨਾਈਜ਼ ਕੀਤਾ ਗਿਆ ਸੀਗਾ ਪ੍ਰਭਲੀਨ ਸਿੰਘ ਬਕਾਇਦਾ ਇਹਨਾਂ ਨੇ ਇਸ ਬੁੱਕ ਨੂੰ ਲਾਂਚ ਕੀਤਾ ਇਹਨਾਂ ਇਸ ਪ੍ਰੋਗਰਾਮ ਦੀ ਮੇਜ਼ਬਾਨੀ ਕੀਤੀ ਕਈ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਜਿਹਦੇ ਵਿੱਚ ਨਰੂਲਾ ਜੀ ਇੱਥੇ ਮੇਰੇ ਨਾਲ ਮੌਜੂਦ ਨੇ ਜਦ ਅਮੈਰੀਕਨ ਪੋਲੀਟਿਕਸ ਦੀ ਗੱਲ ਆਉਂਦੀ ਹੈ ਹੀ ਇਜ਼ ਅ ਫਸਟ ਆਈ ਵਿਲ ਸੇ ਡੈਫੀਨੇਟਲੀ ਅ ਫੇਸ ਇਨ ਨਿਊਯਾਰਕ ਇਨ ਈਸਟ ਕੋਸਟ ਜਿਨ੍ਹਾਂ ਨੇ ਅਮੈਰੀਕਨ ਪੋਲੀਟਿਕਸ ਦੇ ਵਿੱਚ ਵੜ ਕੇ ਰਾਬਤਾ ਕਾਇਮ ਕਰਕੇ ਆਪਣੇ ਬਾਰੇ ਦੱਸਣ ਦੇ ਵਿੱਚ ਸਾਡੇ ਕਿਰਦਾਰ ਦੇ ਬਾਰੇ ਦੱਸਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਡਾਕਟਰ ਸਚਦੇਵ ਇੱਥੇ ਮੌਜੂਦ ਨੇ ਫੀਨਿਕਸ ਐਰੀਜ਼ੋਨਾ ਤੋਂ ਬਕਾਇਦਾ ਇੱਥੇ ਪਹੁੰਚੇ ਹਨ ਜਗੀਰ ਸਿੰਘ ਜੀ ਇੱਥੇ ਮੌਜੂਦ ਹਨ
ਕਿ ਉਹ ਸ਼ਖਸੀਅਤਾਂ ਹਨ ਜਿਨ੍ਹਾਂ ਨਾਲ ਅਸੀਂ ਤੁਹਾਨੂੰ ਹਮੇਸ਼ਾ ਮਿਲਵਾਉਂਦੇ ਹਾਂ, ਲੇਕਿਨ ਅੱਜ ਇਹਨਾਂ ਨੇ ਅਜਿਹਾ ਕੀ ਕੰਮ ਕੀਤਾ ਜਿਹਦੇ ਉੱਤੇ ਸਾਨੂੰ ਫਕਰ ਮਹਿਸੂਸ ਕਰਨਾ ਚਾਹੀਦਾ। ਸਾਡੇ ਨਾਲ ਇੱਥੇ ਸੋਢੀ ਸਾਹਿਬ ਮੌਜੂਦ ਹਨ, ਗੁਰਿੰਦਰਪਾਲ ਸਿੰਘ ਜੋਸਨ ਮੌਜੂਦ ਹਨ, ਡਾਕਟਰ ਗੁਰਿੰਦਰ ਸਿੰਘ ਜੀ ਮੌਜੂਦ ਸੈਨ ਹੋਜ਼ੇ ਗੁਰਦੁਆਰੇ ਤੋਂ ਬਕਾਇਦਾ ਇੱਥੇ ਪਹੁੰਚੇ, ਵਾਈਸ ਪ੍ਰੈਜ਼ੀਡੈਂਟ ਵੀ ਹਨ, ਕੈਲੀਫੋਰਨੀਆ ਦੀ ਨਾਮੀ ਸ਼ਖਸੀਅਤ ਹਨ, ਲੰਡਨ ਤੋਂ ਖਾਸ ਮਹਿਮਾਨ ਇੱਥੇ ਪਹੁੰਚੇ ਹਨ, ਪਿੰਟੂ ਸਿੰਘ ਜੀ ਇੱਥੇ ਪਹੁੰਚੇ ਹਨ। ਜਦ ਗੱਲ ਕਾਰੋਬਾਰ ਦੀ ਹੁੰਦੀ ਹੈ ਤਾਂ ਪਿੰਟੂ ਸਿੰਘ ਦਾ ਨਾਮ ਮੈਰੀਲੈਂਡ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਹੈ। ਉਹਨਾਂ ਦੇ ਨਾਲ ਹੀ ਮੌਜੂਦ ਸਰਦਾਰ ਦਵਿੰਦਰ ਸਿੰਘ ਬੈਂਸ, ਉਹ ਸ਼ਖਸੀਅਤ ਜਿਨ੍ਹਾਂ ਨਾਲ ਅਸੀਂ ਤੁਹਾਨੂੰ ਪਹਿਲੇ ਵੀ ਮੁਖਾਤਿਬ ਕਰਾ ਚੁੱਕੇ ਹਾਂ, ਅੱਜ ਹੀ ਸ਼ਖਸੀਅਤ ਜੋ ਕਿ ਟਰਲਕ ਕੈਲੀਫੋਰਨੀਆ ਦੇ ਵਿੱਚ ਕਾਰ ਡੀਲਰਸ਼ਿਪ ਬਿਜ਼ਨਸ ਦੀ ਬਾਦਸ਼ਾਹਤ ਕਮਾ ਕੇ ਸਿੱਖੀ ਸਿਧਾਂਤਾਂ ਨੂੰ ਆਪਣੇ ਮਨ ਮੰਦਰਾਂ ਦੇ ਵਿੱਚ ਵਸਾ ਕੇ ਕੌਮ ਦੀ ਚੜ੍ਹਦੀ ਕਲਾ ਦੇ ਲਈ ਅੱਜ ਵੀ ਉਹ ਵਚਨਬੰਦ ਹੋ ਰਹੇ ਹਨ। ਦਵਿੰਦਰ ਸਿੰਘ ਬੈਂਸ ਅਤੇ ਨਾਲ ਹੀ ਸਾਡੇ ਪੱਤਰਕਾਰਾਂ ਭਰਾਵਾਂ ਦੀ ਵੀ ਸਾਨੂੰ ਲੋੜ ਪੈਂਦੀ ਹੈ। ਗਿੱਲ ਸਾਹਿਬ ਇੱਥੇ ਮੌਜੂਦ ਹਨ, ਜਿਨ੍ਹਾਂ ਨੇ ਮੈਟਰੋਪੋਲੀਟਨ ਸਿਟੀ ਦੇ ਵਿੱਚ ਪੱਤਰਕਾਰਿਤਾ ਦਾ ਥੰਮ ਗੜ ਕੇ ਨਿਰਪੱਖ ਤਰੀਕੇ ਦੇ ਨਾਲ ਜਰਨਲਿਜ਼ਮ ਦੀ ਗੱਲ ਅਗਰ ਹੁੰਦੀ ਹੈ ਤਾਂ ਗਿੱਲ ਸਾਹਿਬ ਦਾ ਨਾਮ ਹਮੇਸ਼ਾ ਅੱਗੇ ਆਉਂਦਾ। ਨਰੂਲਾ ਜੀ, ਅੱਜ ਜਿਸ ਤਰੀਕੇ ਦਾ ਪ੍ਰੋਗਰਾਮ ਹੋਇਆ, ਮੈਂ ਚਾਹਾਂਗਾ ਕਿ 30-30 ਸੈਕਿੰਡ ਸਾਰਿਆਂ ਨੂੰ ਦਿੱਤੇ ਜਾਣ ਤਾਂ ਕਿ ਸਭ ਆਪਣੀ ਗੱਲ ਰੱਖ ਸਕਣ, ਅਤੇ 30 ਸੈਕਿੰਡਾਂ ਦੇ ਵਿੱਚ ਕੀ ਕੁਝ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਦੇ ਵਿੱਚ? ਮੈਂ ਸਭ ਤੋਂ ਪਹਿਲਾਂ ਪ੍ਰਭਲੀਨ ਸਿੰਘ ਡਾਕਟਰ ਪਲੇਅਰ ਨੂੰ ਵਧਾਈ ਦਿੰਦਾ, ਔਰ ਇਹ ਕਹਿੰਦਾ ਸਾਰੇ ਬੰਦੇ ਪੋਲੀਟਿਕਸ 'ਚ ਇਨਵੋਲਵ ਹੋਵੋ, ਜਦ ਤੱਕ ਤੁਹਾਡੀ ਆਪਣੀ ਦੇਣ ਨਹੀਂ ਹੋਵੇਗੀ ਪੋਲੀਟਿਕਸ 'ਚ, ਔਰ ਤੁਸੀਂ ਉਹ ਕਦੀ ਵੀ ਉਹਦੀ ਨਿਖਾਰ ਨਹੀਂ ਹੋ ਸਕਦੀ, ਕਿਉਂਕਿ ਜਦੋਂ ਵੀ ਪੋਲੀਟਿਕਸ ਨਾਲ ਤੁਸੀਂ ਗੱਲ ਕਰੋਗੇ ਆਪਣੀ ਪਗੜੀ ਦੀ ਆਈਡੈਂਟੀ ਕਦੀ ਦੱਸੋਗੇ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ, ਕਿਹੜੀ ਜਗ੍ਹਾ ਤੋਂ ਆਏ ਹਾਂ। ਦਾਸ ਜੀ 1975 'ਚ ਆਇਆ ਸੀ, ਉਸ ਤੋਂ ਬਾਅਦ ਮੈਂ ਆਈ ਵਾਜ਼ ਇਨਵੋਲਵ ਇਨ ਐਵਰੀ ਗੁਰਦੁਆਰਾ ਪੋਲੀਟਿਕਸ, ਲੋਕਲ ਪੋਲੀਟਿਕਸ, ਦੂਸਰੇ ਪੋਲੀਟਿਕਸ, ਆਈ ਵਾਜ਼ ਇਨਵੋਲਵ ਇਨ ਐਵਰੀ ਪਲੇਸ ਐਂਡ ਆਈ ਟਰਾਈਡ ਮਾਈ ਬੈਸਟ ਐਂਡ ਆਈ ਵਾਂਟ ਟੂ ਕੰਗ੍ਰੈਚੁਲੇਟ ਟੂ ਡਾਕਟਰ ਪ੍ਰਭਲੀਨ ਸਿੰਘ, ਵਟ ਐਵਰ ਹੀ ਡਿਡ ਐਕਸਲੈਂਟ ਜਾਬ ਟੂ ਪ੍ਰਮੋਟ ਆਲ ਦਾ ਪੀਪਲਸ। ਪ੍ਰਭਲੀਨ, ਇਨ ਸੱਚ ਏਜ ਯੂ ਆਰ ਕ੍ਰੀਏਟਿੰਗ ਅ ਪਲੈਟਫਾਰਮ ਫੋਰ ਦੋਜ ਐਂਟਰਪ੍ਰੀਨਰਸ ਕਮਿੰਗ ਡਾਊਨ ਹੇਅਰ, ਸਟੈਂਡਿੰਗ ਹੇਅਰ ਔਨ ਅ ਸੇਮ ਟੇਬਲ, ਟਾਕਿੰਗ ਅਬਾਊਟ ਦੀ ਕਮਿਊਨਿਟੀ, ਬ੍ਰਿੰਗਿੰਗ ਦੀ ਕਮਿਊਨਿਟੀ ਟੁਗੈਦਰ। ਇਟ ਵਾਜ਼ ਅ ਬਿਗ ਚੈਲੇਂਜ ਆਈ ਨੋ, ਬਟ ਹਾਊ ਯੂ ਫੀਲ ਆਫਟਰ ਅ ਸਕਸੈਸਫੁਲ ਲਾਂਚ? ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਬਖਸ਼ੀ। ਮੈਂ ਇਸ ਤੋਂ ਪਹਿਲਾਂ ਪ੍ਰੋਮੀਨੈਂਟ ਸਿੱਖਸ ਆਫ ਇੰਡੀਆ 'ਤੇ ਕੰਮ ਕੀਤਾ ਸੀ, ਜਿਹੜੀ ਭਾਰਤ ਦੇ ਉਪ ਰਾਸ਼ਟਰਪਤੀ ਸ਼੍ਰੀ ਵੈਮ ਵੈਂਕਈਆ ਨਾਇਡੂ ਜੀ ਵੱਲੋਂ ਰਿਲੀਜ਼ ਕੀਤੀ ਗਈ ਸੀ। ਉਸ ਰਿਸਰਚ ਦੌਰਾਨ ਮੈਨੂੰ ਸਮਝ ਆਈ, ਮੈਨੂੰ ਸਾਰੇ ਸਿੱਖਾਂ ਦੇ ਜਿਹੜੇ ਪ੍ਰੋਮੀਨੈਂਟ ਸਨ ਉਹਨਾਂ ਦੇ ਜੀਵਨ ਨੂੰ ਬੜੇ ਨੇੜਿਓਂ ਹੋ ਕੇ ਦੇਖਣ ਦਾ ਮੌਕਾ ਮਿਲਿਆ, ਅਤੇ ਮੈਨੂੰ ਸਮਝ ਆਈ ਇਹ ਉਹ ਲੋਕ ਨੇ ਜਿਹੜੇ ਆਪਣੇ ਇੰਟਰਸਟ ਤੋਂ ਉੱਪਰ ਉੱਠ ਕੇ ਹੁਣ ਇਹਨਾਂ ਦਾ ਸਿਰਫ ਮੰਤਵ ਜਿਹੜਾ ਉਹ ਲੋਕ ਭਲਾਈ ਦਾ ਅਤੇ ਸਮਾਜ ਦੀ, ਕਮਿਊਨਿਟੀ ਦੀ ਸੇਵਾ ਦਾ ਹੈ। ਉਸ ਪਲੈਟਫਾਰਮ ਨੂੰ ਕ੍ਰੀਏਟ ਕਰਕੇ ਸਾਨੂੰ ਇੱਕ ਫਾਇਦਾ ਹੋਇਆ ਕਿ ਜਿਹੜੇ ਸਾਡੇ ਲੋੜਵੰਦ ਬੱਚੇ ਸਨ, ਕਿਸੇ ਨੂੰ ਅਸੀਂ ਪਲੇਸ ਇਹਨਾਂ ਸਿੱਖਾਂ ਦੇ ਥਰੂ ਪਲੇਸਮੈਂਟ ਦਿਵਾਉਣ ਦੇ ਵਿੱਚ ਕਾਮਯਾਬ ਹੋਏ, ਕਿਸੇ ਦੀ ਅਸੀਂ ਗਰੀਬ ਬੱਚੇ ਦੀ ਐਜੂਕੇਸ਼ਨ ਸਪੋਂਸਰ ਕਰਾਉਣ ਦੇ ਵਿੱਚ ਕਾਮਯਾਬ ਹੋਏ। ਉਹ ਕਰਦੇ ਕਰਦੇ ਫਿਰ ਮੈਨੂੰ ਇਹ ਲੱਗਿਆ ਵੀ ਜਿਹੜੇ ਫੋਰਨ ਲੈਂਡ ਦੇ ਉੱਤੇ ਸਾਡਾ ਸਿੱਖ ਡਾਇਸਪੋਰਾ ਬੈਠਾ, ਬੜਾ ਸਾਡਾ ਸਿੱਖ ਡਾਇਸਪੋਰਾ ਪਾਵਰਫੁੱਲ ਹੈ, ਕਿਉਂ ਨਾ ਇੱਕ ਇਹੋ ਜਿਹਾ ਪਲੈਟਫਾਰਮ ਬਣਾਇਆ ਜਾਏ ਜਿੱਥੇ ਸਾਰੇ ਸਿੱਖਾਂ ਨੂੰ ਇਕੱਠਾ ਕਰਕੇ ਆਉਣ ਵਾਲੀ ਸਾਡੀ ਪਨੀਰੀ ਲਈ ਇੱਕ ਸੋਰਸ ਆਫ ਇੰਸਪੀਰੇਸ਼ਨ ਉਹਨਾਂ ਨੂੰ ਦਿਖਾਈਏ, ਉਹਨਾਂ ਦੀਆਂ ਸਟੋਰੀਜ਼ ਪੜ੍ਹਾ ਕੇ, ਅਤੇ ਉਹ ਵੀ ਉਹਨਾਂ ਦੇ ਅੰਦਰ ਵੀ ਜ਼ੀਲ ਪੈਦਾ ਹੋਏ ਕਿ ਇਹ ਜੇ ਲੋਕ ਸਿੱਖ ਆਈਡੈਂਟੀ ਮੇਨਟੇਨ ਕਰਕੇ ਇੰਨਾ ਕੁਛ ਅਚੀਵ ਕਰ ਸਕਦੇ ਨੇ, ਤਾਂ ਅਸੀਂ ਕਿਉਂ ਆਪਣੀ ਆਈਡੈਂਟੀ ਪਿੱਛੇ ਕਰਕੇ ਜਿਹੜਾ ਕਰਨ ਜਾ ਰਹੇ ਹਾਂ? ਮਸਲਾ ਸਾਡਾ ਹੈ, ਜਿਵੇਂ ਡਾਕਟਰ ਪ੍ਰਭਲੀਨ ਨੇ ਅਸੀਂ ਦੱਸਿਆ, ਮਸਲਾ ਸਾਡਾ ਹੈ, ਇਹ ਉਹ ਧਰਤੀ ਹੈ, ਇਹ ਉਹ ਕੰਟਰੀ ਹੈ ਜਿੱਥੋਂ ਤਖਤਾ ਪਲਟ ਹੁੰਦਾ ਆਲ ਓਵਰ ਵਰਲਡ ਦੇ ਵਿੱਚ, ਔਰ ਅੱਜ ਜਦ ਕੌਮ ਦੀ ਗੱਲ ਹੁੰਦੀ ਹੈ ਤਾਂ ਇਹ ਉਹੀ ਪ੍ਰੋਮੀਨੈਂਟ ਪਰਸਨੈਲਿਟੀਜ਼ ਹਨ ਜੋ ਕਿ ਕੌਮ ਨੂੰ ਇਕੱਠੇ ਕਰਨ ਦੇ ਵਿੱਚ ਵੀ ਪ੍ਰੋਗਰੈਸਿਵ ਹੋ ਰਹੀ ਹੈ। ਤਖਤਾ ਪਲਟ ਹੋ ਸਕਦਾ ਹੈ, ਭਾਵੇਂ ਉਹ ਵਿਸ਼ਵ ਦੇ ਵਿੱਚ ਵਸ ਕੇ ਕਿਤੇ ਵੀ ਅੱਜ ਸਿੱਖ ਕੌਮ ਜਾ ਕੇ ਵਸਦੀ ਹੈ, ਲੇਕਿਨ ਜੋ ਕੋਈ ਵੀ ਤਖਤਾ ਪਲਟ ਕਰਨ ਦੀ ਕੋਸ਼ਿਸ਼ ਕਰਦਾ, ਇਹ ਕੌਮ ਹਮੇਸ਼ਾ ਇਕੱਠੀ ਹੁੰਦੀ ਹੈ ਔਰ ਹੁੰਦੀ ਰਹੇਗੀ। ਮਸਲਾ ਸਾਡਾ ਨਹੀਂ, ਇਹ ਮਸਲਾ ਸਾਂਝਾ ਹੈ, ਇਸੇ ਨੂੰ ਲੈ ਕੇ ਵਿਚਾਰ ਅਸੀਂ ਕਰ ਰਹੇ ਹਾਂ। ਮੇਰੇ ਨਾਲ ਦਵਿੰਦਰ ਸਿੰਘ ਜੀ ਇੱਥੇ ਮੌਜੂਦ ਨੇ, ਟਰਲਕ ਕੈਲੀਫੋਰਨੀਆ ਤੋਂ ਬਕਾਇਦਾ ਇਹਨਾਂ ਨੂੰ ਇੱਥੇ ਸੱਦਿਆ ਗਿਆ, ਸਨਮਾਨਿਤ ਕੀਤਾ ਗਿਆ। ਪ੍ਰੋਮੀਨੈਂਟ ਸਿੱਖ ਦੀ ਗੱਲ ਹੁੰਦੀ ਹੈ ਤਾਂ ਆਲ ਓਵਰ ਅਮੈਰੀਕਾ ਦੇ ਵਿੱਚ ਉਹਨਾਂ ਸ਼ਖਸੀਅਤਾਂ ਦੇ ਵਿੱਚ ਇਹ ਨਾਮ ਸ਼ਾਮਿਲ ਹੁੰਦਾ, ਦਵਿੰਦਰ ਸਿੰਘ ਬੈਂਸ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਟਸ ਅ ਗ੍ਰੇਟ ਆਨਰ ਟੂ ਬੀ ਹੇਅਰ। ਜਿੱਦਾਂ ਤੁਸੀਂ ਕਹਿ ਚੁੱਕੇ ਹੋ ਵੀ ਜਿਹੜੇ ਵੀ ਬੰਦੇ ਆਏ ਨੇ ਇਹਨਾਂ ਮੁਲਕਾਂ ਦੇ ਵਿੱਚ ਸ਼ੁਰੂ ਦੇ ਵਿੱਚ, ਉਹਨਾਂ ਨੇ ਬੜੀ ਹੀ ਛੋਟੀ ਜੀ ਜਗ੍ਹਾ ਦੇ ਵਿੱਚ ਉਹ ਕੰਮ ਸ਼ੁਰੂ ਕਰਕੇ ਆਪਣੇ ਆਪ ਨੂੰ ਸਕਸੈਸਫੁਲ ਬਣਾਇਆ ਹੈ, ਅਤੇ ਦਿਸ ਇਜ਼ ਐਕਚੁਲੀ ਇਜ਼ ਦੀ ਆਈਡੈਂਟੀਫਿਕੇਸ਼ਨ ਔਰ ਆਈਡੈਂਟੀ ਆਫ ਦ ਸਿੱਖਿਜ਼ਮ ਐਂਡ ਦ ਦਸਤਾਰ। ਔਰ ਇਹਨਾਂ ਸਾਰਿਆਂ ਨੇ ਇੰਨੀ ਮਿਹਨਤ ਕਰਕੇ ਅਤੇ ਆਪਣੇ ਸਿੱਖੀ ਸਿਧਾਂਤਾਂ ਦੇ ਨਾਲ ਅਤੇ ਸਿੱਖੀ ਸਰੂਪ ਨੂੰ ਕਾਇਮ ਰੱਖ ਕੇ ਜੋ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ,
this should become the story of the inspiration for the others. ਉਹੀ ਗੱਲ ਹੈ ਜਿਵੇਂ ਕਿ ਬੈਂਸ ਸਾਹਿਬ ਨੇ ਦੱਸਿਆ ਕਿ ਸਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕਣਾ ਜਾਵੇ। ਅੱਜ ਇਹੀ ਗੱਲ ਇਸ ਮੰਚ ਦੇ ਉੱਤੇ ਵੀ ਹੋਈ। ਪਿੰਟੂ ਸਿੰਘ ਜੀ ਇੱਥੇ ਮੌਜੂਦ ਨੇ, ਕਾਰੋਬਾਰੀ ਹਨ ਮੈਰੀਲੈਂਡ ਦੇ ਵਿੱਚ, ਉਹ ਵੀ ਇੱਥੇ ਪਹੁੰਚੇ। ਕਿਸ ਤਰੀਕੇ ਦਾ ਮਹਿਸੂਸ ਕਰਦੇ ਹੋ ਕਿ ਅੱਜ ਇੱਕ ਮੰਚ ਦੇ ਉੱਤੇ ਸਾਰੇ ਪ੍ਰੋਮੀਨੈਂਟ ਸਿੱਖ ਇਕੱਠੇ ਹੋਏ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਸੂਸ ਤਾਂ ਸਾਰਿਆਂ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ, ਕਿਉਂਕਿ ਸਾਡੇ ਸਾਰੇ ਇਸ ਟਾਈਮ ਸਰਦਾਰ ਭਰਾ, ਕੋਈ ਡਾਕਟਰ ਹੈ, ਕੋਈ ਬਿਜ਼ਨਸਮੈਨ ਹੈ, ਕੋਈ ਪੋਲੀਟੀਸ਼ੀਅਨ ਹੈ, ਜਦੋਂ ਸਾਰੇ ਇੱਕ ਮੰਚ 'ਤੇ ਇਕੱਠੇ ਹੋ ਕੇ ਕੌਮ ਦੀ ਸੇਵਾ ਕਰਦੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਨ, ਫਿਰ ਕੋਈ ਨਹੀਂ ਰੋਕ ਸਕਦਾ। ਜਦੋਂ ਅਸੀਂ ਆਪਸ ਵਿੱਚ ਦੁਫਾੜ ਹੋ ਜਾਂਦੇ ਹਾਂ ਉਦੋਂ ਸਾਨੂੰ ਕੋਈ ਬੇਸ਼ੱਕ ਰੋਕ ਸਕੇ, ਅਦਰਵਾਈਜ਼ ਨੋ ਬਡੀ ਕੈਨ ਸਟੋਪ ਅਸ। ਬਹੁਤ ਵੱਡਾ ਸਵਾਲ ਹੈ, ਨੋ ਬਡੀ ਕੈਨ ਸਟੋਪ ਅਸ। ਡਾਕਟਰ ਗੁਰਿੰਦਰਪਾਲ ਜੀ ਮੰਨਦੇ ਹੋ ਇਸ ਗੱਲ ਨੂੰ, ਨੋ ਬਡੀ ਕੈਨ ਸਟੋਪ ਅਸ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੋ ਬਡੀ ਕੈਨ ਸਟੋਪ ਅਸ, ਜੇ ਅਸੀਂ ਗੁਰੂ ਸਾਹਿਬਾਨ ਦੇ ਜੋ ਰੀਅਲ ਮੈਸੇਜ ਹੈ ਉਹਨੂੰ ਅਸੀਂ ਯਾਦ ਰੱਖੀਏ, ਉਹਨੂੰ ਫੋਲੋ ਕਰੀਏ, ਅਤੇ ਉਹਦੀ ਜੋ ਖੁਸ਼ਬੂ ਹੈ ਉਹ ਦੂਜੀਆਂ ਕਮਿਊਨਿਟੀਜ਼ ਤੱਕ ਪਹੁੰਚਾਈਏ, ਅਤੇ ਸੈਲਫਲੈਸ ਹੋ ਕੇ ਸੇਵਾ ਕਰੀਏ, ਤਾਂ ਸਾਨੂੰ ਕੋਈ ਵੀ ਰੋਕ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਡਨ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ? ਬਹੁਤ ਸੋਹਣਾ ਮਾਹੌਲ ਹੈ ਜੀ। ਫਸਟ ਆਫ ਆਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਸਿੱਖ ਕਮਿਊਨਿਟੀ ਦੀ ਬਹੁਤ ਚੜ੍ਹਦੀ ਕਲਾ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ ਸਾਡਾ, ਜਿਹੜੀ ਕਿ ਡਿਵੈਲਪਮੈਂਟ ਹੋ ਰਹੀ ਹੈ ਹੁਣ, ਔਰ ਅੱਜ ਇੱਥੇ ਆ ਕੇ ਇੰਨੀ ਖੁਸ਼ੀ ਹੋਈ ਹੈ ਕਿ ਸਾਡੀ ਸਿੱਖ ਕੌਮ ਦੇ ਜੋ ਕਿ ਪ੍ਰੋਮੀਨੈਂਟ ਸਿੱਖ ਨੇ, ਜਿਨ੍ਹਾਂ ਦੇ ਕਿ ਬਾਰੇ ਸਾਡਾ ਮੇਰੇ ਖਾਸ ਦੋਸਤ ਸਰਦਾਰ ਹਰਮਿੰਦਰ ਸਿੰਘ ਹੈਰੀ ਜੀ ਦਾ ਲੜਕਾ ਜੋ ਪ੍ਰਭਲੀਨ ਸਿੰਘ ਆਇਆ ਇੰਡੀਆ ਤੋਂ, ਇਸ ਦੀ ਸਪੋਰਟ ਵਾਸਤੇ ਅਸੀਂ ਸਪੈਸ਼ਲ ਆਏ ਅੱਜ, ਔਰ ਦੇਖਿਆ ਆ ਕੇ ਕਿ ਇਹਨਾਂ ਨੇ ਜੋ ਵੀ ਉਹ ਕਿਤਾਬ ਲਿਖੀ ਹੈ ਉਹ ਸਿੱਖ ਕਮਿਊਨਿਟੀ ਦਾ ਦੇਣ ਹੈ ਜੋ ਇਸ ਕੰਟਰੀ ਨੂੰ, ਜੋ ਕਦੀ ਵੀ ਭੁਲਾਈ ਨਹੀਂ ਜਾ ਸਕਦੀ, ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਚੜ੍ਹਦੀ ਕਲਾ ਰਹੇ। ਸ਼ਹਾਦਤ ਦੀ ਗੱਲ ਹੁੰਦੀ ਹੈ ਤਾਂ ਸਾਡੀ ਕੌਮ ਦੇ ਵਿੱਚ ਕਈ ਸਾਰੀਆਂ ਸ਼ਖਸੀਅਤਾਂ ਔਰ ਕਈ ਸਾਰੇ ਉਹ ਮੈਂ ਕਹਾਂਗਾ ਕਿ ਯਹੂਦ ਜਿਹੜੇ ਉਹਨਾਂ ਸ਼ਹੀਦਾਂ ਪਰਿਵਾਰਾਂ ਦੇ ਵਿੱਚ ਕਈ ਸਾਰੇ ਅਜਿਹੇ ਨਾਮ ਆਉਂਦੇ ਹਨ ਜਿਨ੍ਹਾਂ ਨੇ ਦੇਸ਼ ਕੌਮ ਦੇ ਖਾਤਰ ਆਪਣੇ ਆਪ ਨੂੰ ਨਿਛਾਵਰ ਕੀਤਾ। ਗੁਰੂ ਸਾਹਿਬ ਦੇ ਉਸ ਫਲਸਫੇ ਨੂੰ ਕਈ ਸਾਲ ਹੋ ਗਏ, ਲੇਕਿਨ ਅੱਜ ਵੀ ਉਹ ਇੱਥੇ ਮੌਜੂਦ ਹਨ। ਜਦ ਮੈਂ ਅਮੈਰੀਕਾ ਦੀ ਗੱਲ ਕਰਦਾ ਤਾਂ ਜੇਕਰ ਤੁਹਾਨੂੰ 9/11 ਯਾਦ ਹੋਇਆ ਹੋਣਾ, ਉਸ ਪਰਿਵਾਰ ਦੇ ਵਿੱਚੋਂ ਵੀ ਇੱਕ ਸਾਡੇ ਨੌਜਵਾਨ ਜਿਹੜੇ ਸੀਗੇ, ਸਾਡੇ ਜਿਹੜੇ ਸਿੰਘ ਸਾਹਿਬ ਸੀਗੇ, ਉਹ ਵੀ ਸ਼ਹੀਦ ਹੋਏ ਸੀਗੇ। ਉਹਨਾਂ ਦੇ ਭਰਾ ਸੋਢੀ ਸਾਹਿਬ ਮੇਰੇ ਨਾਲ ਇੱਥੇ ਮੌਜੂਦ ਹਨ। ਸੋਢੀ ਜੀ, ਅਗਰ ਮੈਂ ਗੱਲ ਕਰਾਂ ਸ਼ਹੀਦੀ ਦੀ, ਤਾਂ ਤੁਸੀਂ ਉਸ ਇਸ ਲਫ਼ਜ਼ ਦੇ ਨਾਲ ਬਿਲਕੁਲ ਰਾਬਤਾ ਰੱਖਦੇ ਹੋ, ਕਿਉਂਕਿ ਤੁਸੀਂ ਵੀ ਆਪਣੇ ਪਰਿਵਾਰ ਦਾ ਇੱਕ ਜੀ ਜਿਹੜਾ ਹੈਗਾ ਇਸ ਧਰਤੀ ਦੇ ਲਈ ਔਰ ਕੌਮ ਦੇ ਲਈ ਨਿਛਾਵਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਸ਼ਹੀਦੀ ਤਾਂ ਸਾਡੀ ਕੌਮ ਨੂੰ ਵਿਰਸੇ 'ਚ ਮਿਲੀ ਹੈ, ਅਤੇ ਸਾਡੇ ਪਰਿਵਾਰ ਵਿੱਚ, ਸਾਡੀ ਕਮਿਊਨਿਟੀ ਵਿੱਚ ਇਹ ਇੰਸੀਡੈਂਟ 9/11 ਤੋਂ ਬਾਅਦ ਹੋਇਆ ਅਮੈਰੀਕਾ ਦੇ ਵਿੱਚ। ਪਰ ਉਸ ਤੋਂ ਬਾਅਦ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਵੀ ਸਾਡੀ ਸਾਰੀ ਸਿੱਖ ਕਮਿਊਨਿਟੀ ਗੈਟ ਟੂਗੈਦਰ ਐਂਡ ਇੰਸਪਾਇਰਿੰਗ ਅਦਰ ਪੀਪਲ ਐਂਡ ਐਜੂਕੇਟਿੰਗ ਮੋਰ ਪੀਪਲ ਐਂਡ ਮੇਕ ਅ ਲਾਟ ਆਫ ਡਿਫਰੈਂਸ। ਥੈਂਕ ਯੂ ਫਰ। ਹੁਣ ਮੈਂ ਤੁਹਾਨੂੰ ਰਾਬਤਾ ਕਰਾ ਦੇਣਾ ਡਾਕਟਰ ਸਚਦੇਵ ਜੀ ਹੋਰਾਂ ਨਾਲ। ਫੀਨਿਕਸ ਐਰੀਜ਼ੋਨਾ ਦੇ ਵਿੱਚ ਜਾਣੀ ਮਾਨੀ ਹਸਤੀ ਹਨ, ਔਰ ਜਦ ਗੱਲ ਮੈਡੀਕਲ ਸੇਵਾਵਾਂ ਦੀ ਆਉਂਦੀ ਹਨ ਉਹਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦੇ ਹਨ। ਔਰ ਕਿਸ ਤਰੀਕੇ ਨਾਲ ਅਸੀਂ ਅਮੈਰੀਕਨ ਕਮਿਊਨਿਟੀ ਦੇ ਵਿੱਚ ਜਾ ਕੇ ਵੜੀਏ, ਉਹਨਾਂ ਨੂੰ ਦੱਸੀਏ ਕਿ ਅਸੀਂ ਕੌਣ ਹਾਂ ਔਰ ਕਿੱਥੋਂ ਆਏ ਹਾਂ। ਡਾਕਟਰ ਸਚਦੇਵ ਫੀਨਿਕਸ ਐਰੀਜ਼ੋਨਾ ਦੇ ਵਿੱਚ ਇਸ ਕੰਮ ਨੂੰ ਮੁਕੰਮਲ ਕਰ ਰਹੇ ਹਨ। ਡਾਕਟਰ ਸਚਦੇਵ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਕਿ ਅੱਜ ਇਸ ਪ੍ਰੋਗਰਾਮ ਨੂੰ ਸੁਣ ਰਹੇ ਹਨ। ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਕਿ ਇੱਕ ਆਪਣੇ ਪਰਸਨਲ ਲੈਵਲ 'ਤੇ ਜਿਹੜੀ ਥੋੜ੍ਹੀ ਬਹੁਤੀ ਸੇਵਾ ਹੋ ਸਕਦੀ ਸੀ ਕਮਿਊਨਿਟੀ ਦੀ, ਉਹ ਅਸੀਂ ਉੱਥੇ ਨਿਭਾ ਰਹੇ ਹਾਂ। 9/11 ਤੋਂ ਬਾਅਦ ਜਦੋਂ ਸਭ ਤੋਂ ਪਹਿਲਾਂ ਅਸੀਂ ਸ਼ਹੀਦ ਹੋਇਆ ਮਿਸ ਐਰੀਜ਼ੋਨਾ ਵਿੱਚ, ਉਦੋਂ ਹੀ ਸਾਨੂੰ ਲੱਗ ਗਿਆ ਸੀਗਾ ਕਿ ਜ਼ਰੂਰਤ ਹੈ ਲੋਕਾਂ ਨੂੰ ਦੱਸਿਆ ਜਾਵੇ ਕਿ ਤਰਬਨ ਕੀ ਹੈ, ਅਸੀਂ ਸਿੱਖ ਕੌਣ ਹੁੰਦੇ ਹਾਂ, ਸਾਡਾ ਕੀ ਰਿਲੇਸ਼ਨਸ਼ਿਪ ਹੈ ਮਿਡਲ ਈਸਟ ਨਾਲ, ਕੀ ਰਿਲੇਸ਼ਨਸ਼ਿਪ ਹੈ ਸਾਡਾ ਇੰਡੀਆ ਨਾਲ, ਅਤੇ ਕਿਵੇਂ ਆਪਾਂ ਜੀ ਰਹੇ ਹਾਂ, ਅਤੇ ਸਾਡੇ ਧਰਮ ਦੇ ਕੀ ਪ੍ਰਿੰਸੀਪਲ ਨੇ। ਉਹਦੇ ਵਾਸਤੇ ਹੀ ਫਿਰ ਪਹਿਲਾਂ ਉੱਥੇ ਹਮਲਾ ਮਾਰ ਕੇ ਜਿਹੜੇ ਹੋਮਲੈਸ ਬੰਦਿਆਂ ਨੂੰ ਡਿਨਰ ਖਵਾਉਣਾ ਸ਼ੁਰੂ ਕੀਤਾ, ਅਤੇ ਉੱਥੇ 2 ਮਿੰਟ ਵਾਸਤੇ ਉਹਨਾਂ ਨੂੰ ਦੱਸ ਦੇਈਦਾ ਸੀਗਾ ਕਿ ਅਸੀਂ ਕੌਣ ਹੋਈਦਾ, ਅਤੇ ਫਿਰ ਉਹਨਾਂ ਦੀਆਂ ਕਲਾਸਾਂ ਲੈਣੀਆਂ ਸ਼ੁਰੂ ਕੀਤੀਆਂ ਮਹੀਨੇ 'ਚ ਇੱਕ ਵਾਰੀ ਗੁਰਦੁਆਰਾ ਸਾਹਿਬ 'ਚ ਬੁਲਾ ਕੇ, ਜਾਂ ਉਹਨਾਂ ਦੇ ਚਰਚ ਅਤੇ ਜਾਂ ਉਹਨਾਂ ਦੇ ਸਿਨੇਗਾਗ 'ਚ ਜਾ ਕੇ ਉਹਨਾਂ ਨੂੰ ਦੱਸਣਾ, ਅਤੇ ਇੱਦਾਂ ਵੀ ਜਿਹੜਾ ਕੁਝ ਹੋਰ ਪ੍ਰੋਗਰਾਮ ਹੋਵੇ ਉਹਦੇ ਵਿੱਚ ਉਹਨਾਂ ਨੂੰ ਦੱਸ ਦੇਣਾ। ਅਤੇ ਹੋਰ ਵੀ ਜਿਹੜੇ ਸਿਵਕ ਪ੍ਰੋਗਰਾਮ ਹੁੰਦੇ ਸੀ, ਜਿਵੇਂ ਇੰਡੀਪੈਂਡੈਂਸ ਡੇ ਵਾਲੇ ਦਿਨ ਜਾ ਕੇ ਉੱਥੇ ਬੋਤਲਾਂ ਵਰਤਣੀਆਂ ਪਾਣੀ ਦੀਆਂ,
ਅਤੇ ਜਾਂ ਫਿਰ ਉਹਨਾਂ 'ਚ ਟ੍ਰੀ ਵਗੈਰਾ ਲਗਾਉਣੇ ਸਿਟੀ ਦੇ ਵਿੱਚ, ਇਹ ਸਾਰੇ ਕੰਮ ਇਸ ਕਰਕੇ ਕੀਤੇ ਜਾਂਦੇ ਹਨ ਕਿ ਉਹਨਾਂ ਨੂੰ ਦੱਸਿਆ ਜਾਵੇ ਸਿੱਖ ਅਤੇ ਟਰਬਨ ਕੀ ਹੈ, ਅਤੇ ਇਹ ਪ੍ਰੋਗਰਾਮ ਚੱਲੀ ਜਾਂਦਾ ਅਤੇ ਮੈਂ ਇਹਦੇ ਵਾਸਤੇ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੋਲਣ ਵਾਸਤੇ ਟਾਈਮ ਬਹੁਤ ਜ਼ਰੂਰੀ ਹੈ, ਸਾਨੂੰ ਜਾ ਕੇ ਲੋਕਲ ਪੱਧਰ 'ਤੇ ਜਾ ਕੇ ਦੱਸਣਾ ਪਏਗਾ। ਗੁਰਿੰਦਰਪਾਲ ਸਿੰਘ ਜੋਸ਼ਨ ਜੀ, ਅੱਜ ਤੁਹਾਨੂੰ ਵੀ ਸਨਮਾਨਿਤ ਕੀਤਾ ਗਿਆ, ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਹੋ ਔਰ ਇਸ ਮੰਚ ਦੇ ਲਈ ਕੀ ਕੁਝ ਕਹਿਣਾ ਚਾਹੋਗੇ? ਹਾਂਜੀ, ਬਹੁਤ ਹੀ ਪ੍ਰਾਊਡ ਫੀਲ ਹੁੰਦਾ ਜੀ, ਜਿੱਥੋਂ ਅਮੈਰੀਕਾ ਦੇ ਵਿੱਚ ਅਸੀਂ ਸਾਬਤ ਸੂਰਤ ਰਹਿੰਦੇ ਹੋਈ ਅੱਜ ਵਾਸ਼ਿੰਗਟਨ ਡੀਸੀ ਵਿੱਚ ਆ ਗਏ ਹਾਂ, ਤਾਂ ਹੀ ਹੋ ਸਕਦਾ ਜੇ ਸਾਰੇ ਸਿੱਖ ਯੂਨਾਈਟਿਡ ਹੋਣ, ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਸਾਡੀ ਪਾਵਰ ਬਣੇਗੀ। ਹੁਣ ਇਸ ਸਾਲ ਸੈਂਸਸ ਹੋ ਰਹੀ ਹੈ, ਮਰਦਮਸ਼ੁਮਾਰੀ ਹੋ ਰਹੀ, ਅਤੇ ਹਰ ਇੱਕ ਸਿੱਖ ਦਾ ਫਰਜ਼ ਆ ਉੱਥੇ ਸਿੱਖ ਲਿਖੀ ਆਪਣੀ ਆਈਡੈਂਟੀ ਦੱਸੇ ਵੀ ਅਸੀਂ ਕੌਣ ਹਾਂ, ਅਤੇ ਇਹ ਅੱਜ ਸਾਡੇ ਲਈ ਪ੍ਰਾਊਡ ਮੂਵਮੈਂਟ ਹੈ। ਅਤੇ ਆਉਣ ਵਾਲੇ ਅਤੇ ਜਸਟੀ ਵੀ ਨੂੰ ਮੈਂ ਵਧਾਈ ਦੇਣਾ ਜਿਨ੍ਹਾਂ ਨੇ ਇਹ ਲਾਈਵ ਚਲਾਇਆ। ਸਤਿ ਸ਼੍ਰੀ ਅਕਾਲ। ਬਿਲਕੁਲ, ਸਿੱਖ ਸਿੱਖਦਾ, ਸਿਖਾਉਂਦਾ ਔਰ ਕੌਮ ਨੂੰ ਅੱਗੇ ਲੈ ਕੇ ਜਾਂਦਾ, ਇਹ ਸਿਧਾਂਤ ਬਿਲਕੁਲ ਸਾਨੂੰ ਰੱਖਣ ਦੀ ਲੋੜ ਹੈਗੀ ਹੈ। ਜਗੀਰ ਸਿੰਘ ਮੇਰੇ ਨਾਲ ਮੌਜੂਦ ਨੇ, ਕਾਰੋਬਾਰੀ ਹਨ, ਜਗੀਰ ਸਿੰਘ ਬੈਂਸ ਜੀ ਜੋ ਕਿ ਬਕਾਇਦਾ ਨਿਊਯਾਰਕ ਤੋਂ ਇੱਥੇ ਪਹੁੰਚੇ ਹਨ। ਬਹੁਤ ਮਾਣ ਵਾਲੀ ਗੱਲ ਤੁਹਾਨੂੰ ਵੀ ਲੱਗਦੀ ਹੈ? ਸੁਣ, ਬਹੁਤ ਖੁਸ਼ੀ ਦੀ ਗੱਲ ਆ, ਇਕੱਠਾ ਹੋਇਆ ਸਭ ਕੁਛ, ਇਹ ਤੋਂ ਉਤਸ਼ਾਹ ਮਿਲਦਾ, ਬੱਚਿਆਂ ਨੂੰ ਵੀ ਉਤਸ਼ਾਹ ਮਿਲਦਾ ਔਰ ਚੜ੍ਹਦੀ ਕਲਾ 'ਤੇ ਸਾਰਾ ਪ੍ਰੋਗਰਾਮ ਹੋਇਆ। ਪਾਲਵਿੰਦਰ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਥੈਂਕ ਯੂ। ਸੋ ਤੁਸੀਂ ਵੇਖ ਸਕਦੇ ਹੋ ਕਿ ਬਕਾਇਦਾ ਇਸ ਪ੍ਰੋਗਰਾਮ ਨੂੰ ਜਦ ਅੱਜ ਆਗਾਜ਼ ਕੀਤਾ ਗਿਆ ਸੀਗਾ ਅਤੇ ਪਹਿਲਾਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਹੋਈ, ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਕਈ ਸਾਰੇ ਅਮੈਰੀਕਨ ਪੋਲੀਟੀਸ਼ੀਅਨਸ ਜਿਹੜੇ ਨੇ ਉਹ ਇੱਥੇ ਪਹੁੰਚੇ ਔਰ ਬਕਾਇਦਾ ਕੈਪੀਟਲ ਹਿੱਲ ਦੀ ਅਗਰ ਅਸੀਂ ਗੱਲ ਕਰਦੇ ਹਾਂ, ਇਹ ਉਹ ਬਿਲਡਿੰਗ ਹੈਗੀ ਹੈ ਜਿੱਥੇ ਅਮੈਰੀਕਾ ਦੀ ਸਿਆਸਤ, ਅਮੈਰੀਕਾ ਦੇ ਸਿਆਸੀ ਮਸਲੇ ਜਿਹੜੇ ਨੇ ਇਸੀ ਬਿਲਡਿੰਗ ਤੋਂ ਸ਼ੁਰੂ ਹੁੰਦੇ ਹਨ ਔਰ ਇਸੀ ਬਿਲਡਿੰਗ ਦੇ ਵਿੱਚ ਖਤਮ ਹੁੰਦੇ ਹਨ। ਇਸੀ ਬਿਲਡਿੰਗ ਦੇ ਵਿੱਚ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਦਾ ਪ੍ਰੈਜ਼ੀਡੈਂਟ ਜਿਹੜਾ ਉਹ ਲੋਕਾਂ ਦੇ ਸਾਹਮਣੇ ਆਉਂਦਾ, ਅਤੇ ਕਹਿਣ ਦਾ ਮਤਲਬ ਹੈ ਉਹ ਏਰੀਆ ਹੈਗਾ ਜਿੱਥੇ ਹਰ ਕਿਸੇ ਦੀ ਗੱਲ ਹੁੰਦੀ ਹੈ, ਸਾਂਝੇ ਮਸਲੇ ਜਦ ਅਸੀਂ ਗੱਲ ਕਰਦੇ ਹਾਂ ਅਤੇ ਮਸਲੇ ਸਾਂਝੇ ਤਾਂ ਹੁੰਦੇ ਹਨ ਜਦ ਅਸੀਂ ਕਮਿਊਨਿਟੀ ਦੀ ਆਵਾਜ਼ ਬਣੀਏ, ਅਸੀਂ ਕਮਿਊਨਿਟੀ ਨੂੰ ਇਕੱਠਾ ਲੈ ਕੇ ਆਈਏ। ਤਾਂ ਬਕਾਇਦਾ ਜਦ ਕਮਿਊਨਿਟੀ ਇਕੱਠੀ ਹੀ ਹੁੰਦੀ ਹੈ ਤਾਂ ਉਹ ਇੱਕ ਆਵਾਜ਼ ਬਣਦੀ ਹੈ। ਤਾਂ ਜਿਸ ਤਰੀਕੇ ਦਾ ਪ੍ਰੋਗਰਾਮ ਇੱਥੇ ਵੇਖਿਆ ਗਿਆ, ਕਈ ਸਾਰੇ ਕਾਰੋਬਾਰੀ ਇੱਥੇ ਪਹੁੰਚੇ, ਉਹਨਾਂ ਨੇ ਆਪਣੀ ਗੱਲ ਰੱਖੀ, ਇੱਕ ਮੰਚ ਦੇ ਉੱਤੇ ਇਕੱਠੇ ਹੋਏ, ਮੰਚ ਦੇ ਉੱਤੇ ਇਕੱਠੇ ਹੋਣ ਦੇ ਨਾਲ ਨਾਲ ਹਮੇਸ਼ਾ ਆਪਣੀ ਗੱਲ ਕਰਦੇ ਹੋਏ ਨਜ਼ਰ ਆਏ ਡਾਕਟਰ ਰਾਜਵੰਤ ਸਿੰਘ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੀ ਮੇਜ਼ਬਾਨੀ ਕੀਤੀ। ਮੈਂ ਚਾਹਾਂਗਾ ਕਿ ਡਾਕਟਰ ਰਾਜਵੰਤ ਸਿੰਘ ਸਾਡੇ ਨਾਲ ਆਉਣ ਔਰ ਅਸੀਂ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰੀਏ ਕਿ ਕਿੰਨਾ ਕੁ ਜ਼ਰੂਰੀ ਸੀਗਾ ਪ੍ਰੋਮੀਨੈਂਟ ਸਿੱਖਸ ਔਰ ਇਸ ਪ੍ਰੋਗਰਾਮ ਨੂੰ ਔਰਗਨਾਈਜ਼ ਕਰਨ ਦਾ। ਅਤੇ ਡਾਕਟਰ ਰਾਜਵੰਤ ਸਿੰਘ ਜੀ, ਪ੍ਰੋਗਰਾਮ ਸਾਡਾ ਚੱਲ ਰਿਹਾ ਸਾਂਝੇ ਮਸਲੇ 'ਤੇ, ਅਸੀਂ ਚਾਹਾਂਗੇ ਕਿ ਤੁਸੀਂ ਦੱਸੋ ਕਿ ਅੱਜ ਜਿਹੜਾ ਅਸੀਂ ਇਸ ਮੰਚ ਦੇ ਉੱਤੇ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕਰਤਾ, ਕਿੰਨੀ ਵੱਡੀ ਸਾਡੇ ਲਈ ਉਪਲਬਧੀ ਸੀਗੀ? ਸਾਡੇ ਸਾਰਿਆਂ ਲਈ ਇਹ ਮਾਣ ਦੀ ਗੱਲ ਹੈ ਕਿ ਪਹਿਲਾਂ ਤਾਂ ਸਿੱਖ ਇੰਨੇ ਗਿਣਤੀ 'ਚ ਇਕੱਠੇ ਹੋਏ, ਅਤੇ ਜਿਹੜੀ ਦੂਜੀ ਗੱਲ ਹੈ ਕਿ ਅਮੈਰੀਕਨ ਪੋਲੀਟੀਕਲ ਲੀਡਰਸ਼ਿਪ ਨੇ ਆ ਕੇ ਨਮਸਕਾਰ ਕੀਤੀ ਹੈ ਸਿੱਖਾਂ ਦੀ ਕੰਟਰੀਬਿਊਸ਼ਨ ਨੂੰ, ਜੋ ਯੋਗਦਾਨ ਪਾਇਆ। ਸੋ ਆਈ ਹੈਵ ਦਿਸ ਨਵਨੀਤ ਸਿੰਘ ਚੁੱਗ, ਐਨ ਅਮੇਜ਼ਿੰਗ ਕੰਟਰੀਬਿਊਸ਼ਨ, ਜਿਨ੍ਹਾਂ ਨੇ ਸਾਊਥ ਏਸ਼ੀਅਨ ਬਾਰ ਐਸੋਸੀਏਸ਼ਨ ਬਣਾਈ, ਸਾਰੇ ਜਿੰਨੇ ਸਾਊਥ ਏਸ਼ੀਅਨ ਲੋਇਰਸ ਇਕੱਠੇ ਕੀਤੇ, ਨੌਰਥ ਅਮੈਰੀਕਨ ਬਾਰ ਐਸੋਸੀਏਸ਼ਨ ਬਣਾਈ, ਸੋ ਮੈਨੀ ਇੰਡੀਵਿਜੁਅਲਸ ਜਿਨ੍ਹਾਂ ਨੇ ਆ ਕੇ ਕੰਟਰੀਬਿਊਟ ਕੀਤਾ, ਉਹਨਾਂ ਨੂੰ ਅੱਜ ਇੱਥੇ ਰੈਕੋਗਨਾਈਜ਼ ਕਰਨ ਦਾ ਸਾਨੂੰ ਮੌਕਾ ਮਿਲਿਆ। ਇਹ ਨਵਨੀਤ ਸਿੰਘ ਚੁੱਗ ਨੇ ਜਿਨ੍ਹਾਂ ਦੇ ਕਈ ਪੱਖੋਂ ਇਹਨਾਂ ਨੇ ਸਿੱਖ ਕਮਿਊਨਿਟੀ ਨੂੰ ਸਟਰੋਂਗ ਕੀਤਾ। ਚੁੱਗ ਸਾਹਿਬ, ਜਦ ਅਸੀਂ ਕਾਮਰਸ ਇੰਡਸਟਰੀ ਦੀ ਗੱਲ ਕਰਦੇ ਹਾਂ, ਜਿਵੇਂ ਅਸੀਂ ਹੁਣ ਆਪਣੀ ਇੱਕ ਰਿਕੋਗਨੀਸ਼ਨ ਦਿਖਾਉਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਕਿਵੇਂ ਅਸੀਂ ਕਾਮਰਸ ਇੰਡਸਟਰੀ ਦੇ ਵਿੱਚ ਵੀ ਆਪਣੇ ਆਪ ਦਾ ਜਿਹੜਾ ਥੰਬ ਹੈ ਉਹ ਰਿਕੋਗਨੀਸ਼ਨ ਦਿਖਾਉਣ ਦੇ ਵਿੱਚ ਕਾਮਯਾਬ ਹਾਸਿਲ ਕਰ ਰਹੇ ਹਾਂ, ਔਰ ਕੀ ਕੁਝ ਚੈਲੇਂਜਸ ਹਨ ਜੇ ਆਪਾਂ ਫੇਸ ਕਰ ਰਹੇ ਹਾਂ ਔਰ ਕਿਵੇਂ ਆਪਾਂ ਉਹਨਾਂ ਨੂੰ ਪੂਰਾ ਕਰ ਸਕਦੇ ਹਾਂ? ਦੇਖੋ, ਸਾਰਿਆਂ ਨੇ ਸਾਂਝੇ ਮਿਲ ਕੇ ਅਤੇ ਆਪਣੀ ਕਮਿਊਨਿਟੀ ਨੂੰ ਵਧਾਉਣਾ ਹੈ ਅੱਗੇ, ਅਤੇ ਕਮਿਊਨਿਟੀ ਤਾਂ ਵਧਦੀ ਹੈ ਜੇ ਹਰ ਇੱਕ ਬੰਦਾ ਇੰਡੀਵਿਜੁਅਲੀ ਸਟਰੋਂਗ ਹੋਵੇ, ਮਤਲਬ ਕਿ ਸਾਰੇ ਬੱਚੇ ਪੜ੍ਹੇ ਲਿਖੇ ਹੋਣ, ਅਤੇ ਫਿਰ ਆਪਾਂ ਔਰਗਨਾਈਜੇਸ਼ਨਸ ਬਣਾਈਏ ਤਾਂ ਕਿ ਇੱਕ ਦੂਜੇ ਨੂੰ ਸਪੋਰਟ ਕਰ ਸਕਣ, ਜਿਵੇਂ ਸਕੋਰ ਹੈਗੀ ਹੈ, ਜਿਵੇਂ ਸਿੱਖ ਅਮੈਰੀਕਨ ਚੇਂਬਰ ਆਫ ਕਾਮਰਸ ਹੈ, ਜਿਵੇਂ ਟਾਏ ਹੈ, ਅਤੇ ਜਿੰਨੀ ਵੀ ਕੋਈ ਹੋਰ ਪੰਜਾਬੀ ਔਰਗਨਾਈਜੇਸ਼ਨਸ ਬਣਾ ਸਕਦੇ ਹਾਂ। ਸੋ ਦੈਨ ਦਾ ਨੈਕਸਟ ਸਟੈਪ ਇਜ਼ ਕਿ ਲਾਈਫ ਵਿੱਚ 13 ਤਰੀਕੇ ਹੁੰਦੇ ਨੇ ਟੂ ਗੈਦਰ ਪਾਵਰ, ਟੂ ਬਿਕਮ ਪ੍ਰੋਫੈਸਰਸ, ਟੂ ਸਟਾਰਟ ਬਿਜ਼ਨਸਿਸ, ਮੈਨੇਜਮੈਂਟ, ਵੱਡੀ ਕੰਪਨੀਜ਼ ਦੀ ਮੈਨੇਜਮੈਂਟ ਇਜ਼, ਲੋਇਰਸ ਬਣੋ, ਡਾਕਟਰਸ ਬਣੋ, ਇੰਜੀਨੀਅਰਸ ਬਣੋ, ਅਤੇ ਹਾਲੀਵੁੱਡ ਜਾਓ, ਅਤੇ ਮੀਡੀਆ ਵਿੱਚ ਜਾਓ, ਅਤੇ ਨਿਊਯਾਰਕ ਸਟਾਕ ਐਕਸਚੇਂਜ ਜਾਓ। ਸੋ ਵਨ ਆਫ ਦਾ 13 ਫੈਕਟਰਸ ਇਜ਼ ਪੋਲੀਟਿਕਸ। ਸੋ ਆਪ ਕੋਈ ਹੋਰ ਦੇਸ਼ ਇਹ ਨਹੀਂ ਕਹਿ ਸਕਦਾ ਜਿਹਦੇ ਵਿੱਚ 2% ਜਿਹੜੀ ਪਾਪੂਲੇਸ਼ਨ ਹੋਵੇ ਉਹਦਾ ਬੰਦਾ ਪ੍ਰਾਈਮ ਮਿਨਿਸਟਰ ਬਣੇ। ਆਪਣੀ 2% ਵਾਲੀ ਕਮਿਊਨਿਟੀ ਹੈ ਕਿ ਕਿਸੇ ਹੋਰ ਕੰਟਰੀ 'ਚ ਨਹੀਂ ਹੋ ਸਕਦਾ, ਆਪਣੀ ਕਮਿਊਨਿਟੀ ਦਾ ਪ੍ਰਾਈਮ ਮਿਨਿਸਟਰ ਵੀ ਰਹਿ ਚੁੱਕਾ ਹੈ, ਪ੍ਰੈਜ਼ੀਡੈਂਟ ਵੀ ਰਹਿ ਚੁੱਕਾ ਹੈ। ਹੁਣ ਆਪਣਾ ਨੈਕਸਟ ਗੋਲ ਹੈ ਕਿ ਆਪਾਂ ਅਮੈਰੀਕਾ ਦਾ ਪ੍ਰੈਜ਼ੀਡੈਂਟ ਇੱਕ ਸਿੱਖ ਬੰਦੇ ਨੂੰ ਬਣਾਈਏ। ਇਹਦਾ ਮਤਲਬ ਇਹ ਕਿ ਸਾਰਿਆਂ ਨੂੰ ਆਪਾਂ ਨੂੰ ਇੰਡੀਵਿਜੁਅਲੀ ਸਟਰੋਂਗ ਹੋਣਾ ਪਏਗਾ, ਹਰ ਇੱਕ ਦਰਖਤ ਨੂੰ, ਫਿਰ
और फिर कम्यूनिटी ऑर्गेनाइजेशन बनानिया पैनगियाँ, उन्होंने स्ट्रोंग करना पेगा और पोलीटिकली इन्वॉल्व होना पेगा। तो अज 10 कांग्रेसमैन आके सिखा दी इनिया वधिया गल्लां कीतियां उन्होंने। सो दिस इज़ हाउ वी विल मेक श्योर कि वॉशिंगटन DC एंड पॉलिटिक्स एंड कांग्रेस रेकगनाइज अस सिख्स। कह रहे थे कि सिखा का तख्ता पलट एक दिन होगा, मैं लगता कि यह आप उस स्टैप के पौड़ियों के जाना शुरू हो गए हैं, तो वह हो सकता है और जरूरी नहीं है कि सानू कोई बहुत खास इंतजाम करने पैंदे हैं। सिखा एक मंच के उत्ते इकट्ठा करने की लड़ है। डॉक्टर राजवंत सिंह वो शख्सियत जो कि काफ़ी लंबे समय तो इस गल की कोशिश उन्होंने की और अच कोशिश जी है वो हौली हौली जी है सक्सैस स्टोरी असी वेख सकते हैं किमें एक ही मंच के उत्ते आके सारे अमेरिकन पॉलिटिशियन जिहड़े ने वह सिखां नूं रिकॉगनाइज कर रहे ने, उन्होंने बारे दस रहे हैं, सिद्धांतों बारे दस रहे हैं, गुरु साहब बारे दस रहे हैं। आई थिंक इट्स अ बिग अचीवमेंट डॉक्टर साहब। एबसोल्यूटली तुसीं देखो भी सानूं 100 साल होए ने इत्थे आया नूं, ते साडे कम्यूनिटी दे बंदिया ने चलो वो जिहड़ियां साडियां अपनी इंटरनल स्ट्रगल्स हुंदियां ने उह तां हुंदियां रहिंदियां ने, पर जिहड़ा असीं इह देखिए ओवरऑल ग्लोबली सिखां ने किस तरह मारका मारिया इतने आके अपना योगदान पाया अपनी रिस्पैक्ट गेन की एज ए कम्यूनिटी उन्होंने अज इतने नमस्कार किया गया। सो मैं समझता भी सारे बधाई है ये 550,000 सिखा रिप्रजेंट कर दी अज की गैदरिंग है। सो उन्हें सारे सिखा भैन भावों ने जी मेहनत करते हैं, कोई टैक्सी चला, कोई मैडिकल प्रोफेसनल है, कोई सबवे चला, कोई 7-Eleven चला, कोई ट्रक चला रहा, वो सारे वीर भैन का सत्कार है, तो उन्होंने भी नमस्कार है अज के दिन। सारे जोड़ा है क्रेडिट जाना जिमें डॉक्टर राजवंत सिंह होर ने दसिया, साढ़े CEO पैनी के संधु भी उस लिस्ट के उन्होंने अपना जोड़ा 12-13 साल का करियर चैनल में खड़ा करने किया, अज उन्होंने भी इतने सन्मानित किया गया। प्रोमीनेंट सिक्स ऑफ USA यानी कि कॉन्ट्रीब्यूशन ऑफ सिक्स डाउन हेयर इन यूनाइट स्टेट्स ऑफ अमेरिका, और मसले जोड़े ने अज इस मंच के उत्ते उठाए गए और सारी उन्होंने शख्सियतों याद करके दसिया गया कि तुसी अहम भूमिका निभाते हुए अहम योगदान तुसी इस धरती के उत्ते पाया। आने वाले समय के भी अजे प्रोग्राम होंदे रहेंगे, सांझे मसले तुहाडे सामने असी लियांदे रहांगे कि मसले आखिरकार है कि और किवें असी उन्हां नूं रेस करके सॉल्व करके प्रोग्रेसिव होइए और इस कंट्री दे विच रह के अपना ते अपना कौम दा नाम रोशन करिए। विद डायरेक्टर ब्रॉडकास्टिंग हरकीरत सिंह आलूवालिया, सांझे मसले वॉइस ऑफ NRIs जस पंजाबी दे लई।